ਕਰਮਲਾਈ ਜੀ ਆਪਣੇ ਕੰਮ 'ਚ ਮੀਆਂ ਕੋ ਆਇਆ, ਉਹਨਾਂ ਦੀ ਬੰਦਿਸ਼ ਮੈਂ ਤੁਹਾਡੇ ਕੋਲ ਅੱਜ ਕੱਲ੍ਹ ਵੀ ਜਾਵੇਗਾ ਕੋਈ ਤੇ ਉਹਨੂੰ 40 ਸਾਲ ਨਾ ਗਏ ਉਸ ਤੋਂ ਇਲਾਵਾ ਨਹੀਂ ਬਚ ਸਕਦਾ। ਕਿਉਂਕਿ ਮੈਂ ਕਰ ਕੇ ਬਜ਼ੁਰਗਾਂ ਨੂੰ ਦੇਖ ਕੇ ਉਹਨਾਂ ਤੋਂ ਸੁਣ ਕੇ ਹੁਣ ਜਿਸ ਤਰ੍ਹਾਂ ਉਹ ਦੱਸਦੇ ਆ ਰਹੇ ਨੇ ਉਹ ਉਸ ਤਰ੍ਹਾਂ ਹੀ ਹੋ ਰਿਹਾ। ਵੱਡੇ ਦੌਰ 'ਚ ਉਹਨਾਂ ਤਜਰਬੇ ਕੀਤੇ, ਜ਼ਿੰਦਗੀਆਂ ਲਾਈਆਂ, ਉਹ ਗੱਲ ਸਾਨੂੰ ਪੇਸ਼ ਕਰਦੇ।